ਸਤਿ ਸ੍ਰੀ ਅਕਾਲ ਭਾਜੀ। ਆ ਭਾਜੀ ਇਹਨਾਂ ਨੇ ਬੈਟ ਦਿੱਤਾ ਸੀ A&M ਦਾ, ਅਸੀਂ ਹੁਣ ਰਿਪੇਅਰ ਕੀਤਾ, ਹੁਣ ਰਿਵਿਊ ਜਾਣਦੇ ਆ ਭਾਜੀ ਤੁਹਾਨੂੰ ਬੈਟ ਕਿੱਦਾਂ ਦਾ ਲੱਗਾ, ਕੰਮ ਹੋਇਆ? ਮੈਂ ਕਿਹਾ ਭਾਜੀ ਬਹੁਤ ਵਧੀਆ। ਐਕਚੁਅਲੀ ਬੈਟ ਦੀ ਰੰਗਤ ਹੀ ਬਦਲ ਗਈ ਹੈ। ਐਕਚੁਅਲੀ ਸਮਝ ਨਹੀਂ ਆ ਰਿਹਾ ਕਿ ਬੈਟ ਸਾਡਾ ਹੀ ਲੱਗ ਰਿਹਾ ਜਿਵੇਂ ਕਿ ਆਪਾਂ ਨਵਾਂ ਖਰੀਦਿਆ ਆ। ਬਿਲਕੁਲ ਹੈ, ਬਿਲਕੁਲ ਜਿਸ ਤਰ੍ਹਾਂ ਦਾ ਬੈਟ ਦਿੱਤਾ ਸੀ ਉਸ ਤੋਂ ਤੇ ਬਿਲਕੁਲ 100% ਚੇਂਜ ਹੋ ਗਿਆ ਬਿਲਕੁਲ ਹੀ। ਅੱਛਾ, ਕੋਈ ਪਤਾ ਨਹੀਂ ਲੱਗ ਰਿਹਾ ਕਿ ਬੈਟ ਕਿਹੋ ਸੀ। ਬਹੁਤ ਵਧੀਆ ਬੈਟ ਕਰਤਾ ਹੈ। ਤੇ ਬਾਕੀ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ? ਈਵਨ ਲਾਈਟ weight ਵੀ ਹੋ ਗਿਆ। ਜੇ ਕਿਤੇ ਕੋਈ ਬੈਟ ਡੈਮੇਜ ਹੁੰਦਾ ਵਾ ਤਾਂ ਪਲੀਜ਼ ਇਹਨਾਂ ਨੂੰ ਹੀ ਦਿਓ ਤੇ ਬੈਟ ਨੂੰ ਚੇਂਜ ਹੋ ਕੇ ਦੇਖੋ। ਜੈਨੂਇਨ ਪੈਸੇ ਲਾਉਂਦੇ ਰੇਟ ਹੈ। ਬੈਟ ਬਹੁਤ ਵਧੀਆ ਬੈਟ। ਠੀਕ ਹੈ ਸਰ, ਲਾਈਟ weight ਹੋ ਗਿਆ ਬੈਟ। ਥੈਂਕ ਯੂ।